पंजाबी टीवी ਦੇ ਕੁਕਰੀ ਸ਼ੋਅ 'ਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਇਸ ਐਪੀਸੋਡ 'ਚ ਮੈਂ ਤੁਹਾਨੂੰ ਦਿਖਾਵਾਂਗੀ ਕਿ ਤੁਸੀਂ ਕਿਸ ਤਰ੍ਹਾਂ ਘਰ ਦੇ ਵਿੱਚ ਸਵਾਦਿਸ਼ਟ ਰਸਗੁੱਲੇ ਬਣਾ ਸਕਦੇ ਹੋ। ਲਓ ਜੀ, ਸਭ ਤੋਂ ਪਹਿਲਾਂ ਮੈਂ ਲੈ ਲਿਆ 1.5 ਲੀਟਰ ਦੁੱਧ। ਇਹ ਦੁੱਧ ਫੁੱਲ ਕਰੀਮ ਹੈ। ਇਸ ਦੇ ਵਿੱਚ ਇੱਕ ਨਿੰਬੂ ਦੇ ਰਸ ਨੂੰ ਮਿਕਸ ਕਰੋ। थोड़ा टाइम तक इस दूध ਨੂੰ गैस के ऊपर ही रखो। इस दूध ਨੂੰ ਚੰਗੀ तरह मिक्स कर लो। ਤੁਸੀਂ देख सकते हो कि दूध खराब होना शुरू हो गया है। दूध ਨੂੰ ਚੰਗੀ ਤਰ੍ਹਾਂ ਖਰਾਬ ਕਰਕੇ ਇਸ ਦੁੱਧ ਨੂੰ ਭੁੰਨ ਲਓ। ਹੁਣ ਇਹਦੇ ਵਿੱਚ 1 गिलास पानी पाओ ताकि नींबू की स्मैल ना आए। ਹੱਥਾਂ ਦੇ ਨਾਲ ਚੰਗੀ ਤਰ੍ਹਾਂ ਇਸ ਨੂੰ 10 ਮਿੰਟ ਤੱਕ ਗੁੰਨ ਲਓ। रुमाल ਨਾਲ टर्न करके सारा पानी ਕੱਢ ਲਓ। पानी बिल्कुल भी ना रहन देना, नहीं तो रसगुल्ले बिल्कुल भी ਵਧੀਆ नहीं ਬਣਨਗੇ। ਹੁਣ ਅੱਧਾ ਘੰਟਾ ਇਹਨੂੰ ਇਸੇ ਤਰ੍ਹਾਂ ਰੱਖੋ। ਚਾਸ਼ਨੀ ਬਣਾਉਣ ਲਈ ਮੈਂ 1 ਕਟੋਰੀ ਚੀਨੀ ਲਈ ਹੈ ਤੇ ਇਹਦਾ 3 ਗੁਣਾ ਮੈਂ ਪਾਣੀ ਲੈ ਲਿਆ। ਇਸ ਤੋਂ ਬਾਅਦ ਇੱਕ ਸਾਫ਼ ਗਹਿਰਾਈ ਵਾਲਾ ਬਰਤਨ ਲਓ। ਬਰਤਨ ਗਹਿਰਾਈ ਵਾਲਾ ਹੀ ਹੋਵੇ ਤਾਂ ਹੀ ਕਰਕੇ ਰਸਗੁੱਲੇ ਵਧੀਆ ਬਣਨਗੇ। इस 3 कटोरी पानी पाओ ते 1 कटोरी चीनी पा दो। ਹੁਣ 7 ਤੋਂ 8 ਮਿੰਟ ਤੱਕ ਇਸ ਚਾਸ਼ਨੀ ਨੂੰ ਪਕਾਓ। ਉਦੋਂ ਤੱਕ ਪਕਾਓ ਜਦੋਂ ਤੱਕ ਕਿ ਚੀਨੀ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਨਾ ਹੋ ਜਾਵੇ। ਤਿਆਰ ਕੀਤੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਲਓ। 10 ਮਿੰਟ ਤੱਕ ਇਹਨੂੰ ਚੰਗੀ ਤਰ੍ਹਾਂ ਗੁੰਨੋ।
10-15 ਮਿੰਟ ਗੁੰਨਣ ਤੋਂ ਬਾਅਦ ਇਹਦੇ ਛੋਟੇ-ਛੋਟੇ ਬਾਲਸ ਬਣਾਉਣੀਆਂ ਸ਼ੁਰੂ ਕਰੋ। ਪਰ ਤੁਸੀਂ ਦੇਖ ਸਕਦੇ ਹੋ ਕਿ ਇਹ ਅਜੇ ਵੀ ਸੈੱਟ ਨਹੀਂ ਹੋਇਆ। ਇਹਦੀ ਬਾਲਸ ਪੂਰੀ ਤਰ੍ਹਾਂ ਗੋਲ ਨਹੀਂ ਬਣ ਰਹੀਆਂ, ਜਿਸ ਕਰਕੇ ਮੈਂ ਇਸ ਮਿਸ਼ਰਣ ਨੂੰ ਮਿਕਸਚਰ ਦੇ ਵਿੱਚ ਪਾ ਕੇ ਦੁਬਾਰਾ ਚੰਗੀ ਤਰ੍ਹਾਂ ਮਿਕਸ ਕਰਾਂਗੀ। ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹ ਮਿਸ਼ਰਣ ਕਾਫੀ ਸੌਫਟ ਹੋ ਗਿਆ ਹੈ, ਸੋ ਇਸ ਦੀਆਂ ਛੋਟੀਆਂ-ਛੋਟੀਆਂ ਬਾਲਸ ਬਣਾ ਲਓ। ਇਹ ਬਾਲਸ ਨਿੰਬੂ ਤੋਂ ਵੀ ਛੋਟੀਆਂ-ਛੋਟੀਆਂ ਹੋਣ, ਕਿਉਂਕਿ ਚਾਸ਼ਨੀ ਦੇ ਵਿੱਚ ਜਾ ਕੇ ਇਹ ਬਾਲਸ ਵੱਡੀਆਂ ਹੋ ਜਾਣਗੀਆਂ। जो असी चाशनी बनाई वो अजे गर्म ही है, थोड़े मीडियम जही अग ते ना पेड़ियां नू पका लो। सारी बॉल्स ऐड करने तो बाद इनू ढक दियो। 10 मिनट तक इसनू कवर करके रखो। 10 मिनट बाद इसनू हल्के हत्थां दे नाल इन्हां पेड़ियां नू टर्न करो ते फिर 10 मिनट पकाओ। ਲਓ ਜੀ ਰਸਗੁੱਲੇ ਬਣ ਕੇ ਤਿਆਰ ਨੇ, ਪਰ ਇਸ ਤੋਂ ਬਾਅਦ 5-6 ਘੰਟੇ ਤੁਹਾਨੂੰ ਇਹਨੂੰ ਏਦਾਂ ਹੀ ਚਾਸ਼ਨੀ ਦੇ ਵਿੱਚ ਛੱਡਣਾ ਪਏਗਾ ਤਾਂ ਕਿ ਚਾਸ਼ਨੀ 'ਚ ਇਹ ਚੰਗੀ ਤਰ੍ਹਾਂ ਮਿਕਸ ਹੋ ਸਕਣ। ਅੱਜ ਸਾਡੇ ਇਸ ਐਪੀਸੋਡ 'ਚ ਇੰਨਾ ਹੀ। ਜੇਕਰ ਤੁਸੀਂ ਵੀ ਕਿਸੇ ਸਪੈਸ਼ਲ ਡਿਸ਼ ਦੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਦੋਸਤੋ ਕਮੈਂਟ ਕਰਕੇ ਜ਼ਰੂਰ ਦੱਸੋ।